इन्होंने पंजाब नूं डोब के भी मारना, इन्होंने गोली नाल भी मारना, इन्होंने चिट्टे नाल मारना, इन्होंने गोली नाल मारना, इन्होंने पंजाब नूं बर्बाद करना। साडे नौजवानां नूं शहीद करता, उन्होंने मारता। ये गोली तो नहीं गवर्नमेंट डरी, अज चिट्टे से क्यों डर रही है? दोस्तों तुसी वेखदे हो लोकां दी आवाज़ टीवी चैनल ते, मैं निशान सिंह अज इलाका फिरोजपुर ममदोड़ दे विच जिथे के साडे नाल गुरु दीआं लाड़लीआं फौजां आईआं ने, जो कि कौम दा दर्द रखदे ने, किसानां दा दर्द रखदे ने, पंजाब दी होंद दा दर्द रखदे ने। हमेशा ही सोशल मीडिया ते तुसी इहनां दा इहनां दी गल्लबात सुणदे हो। सो अज गलबात करदे आ हड़ां दे मुद्दे नूं लैके। जिस तरह तुसी पिछे साडे तस्वीरां वेखदे हो, चार चफेरे पाणी ही पाणी है, जो कि किसानां दी हजारां एकड़ जिहड़ी जमीन है वह तबाह हो चुकी है, फसल तबाह हो चुकी हुई है, करोड़ों रुपए का नुकसान हो चुका है पंजाब का। सो बाबा जी उन्होंने गलबात करते हैं, सो इस वीडियो को अगे वो शेयर करो। हाँ जी बाबा जी, वाहेगुरु जी का खालसा वाहेगुरु जी की फतेह। वाहेगुरु जी का खालसा वाहेगुरु जी की फतेह। जी सिंह साहब जी, जिस तरह पंजाब 1947 भी डुबना पिया, 1947 भी पंजाब डुब चुकया, 1988 पंजाब डुबया, ते अज 2023 दे विच फिर भी पंजाब नूं डोबिया गया। ये हड़ां दी स्थिति दे विच हजारां किसानां दी जमीन बर्बाद हो गई, करोड़ां रुपए दा किसानां दा नुकसान हो चुक्या है। किवें वेखदे हो अज दे हालातां नूं? सरदार निशान सिंह जी, जी 1947 दीआं लोक गल्लां करदे है, जी जी जी, कुछ तां कहिंदे वी 1947 नूं भुल जाओ ते कुछ कहिंदे 1984 नूं भुल जाओ, जी जी, पर तुसी अज मौके ते आके वेखो जिहड़ा आह बार्डर एरिया फिरोजपुर दा, जी जी, हरी के पत्तन तो ला के फाजिलका तीक, जिवें आंदे आ ना भी पंजाब दे जम्मिआं नूं रोज मिम्मा, इन्हां वास्ते 47 अज भी बनी है, इन्हां वास्ते 47 गई नहीं। जे जंग लग गई तां भी संताप इन्हां ने भोगिआ। जदों साडे इह अपना किसान है, इन्हां ने आ जंगल एरिया हुंदा सी, पट पट के सप्पां दीआं सिरियां मिद मिद के इसनूं नूं याद कराया, जंग लगी तां वी इन्हां ते 1947 पहला आई, जे 1988 दा पाणी आया ते 1947 इन्हां ते पहला आई, इन्हां ते 1947 रहिणी रहिणी है। जिन्ना चिर गवर्नमेंट दीआं निजतां साफ नहीं हुंदीआं, अज जिहड़ा इह पाणी आया, ਇਹ ਮੈਂ ਵੀਡੀਓ ਅੱਜ ਤੋਂ ਨਹੀਂ ਵੇਖਦਾ, ਜਦੋਂ ਦਾ ਮੀਂਹ ਪੈਣ ਤੋਂ ਪਹਿਲਾਂ ਦਾ ਅਸੀਂ ਵੀਡੀਓ ਵੇਖਨੇ ਆ। ਆਏ ਸਾਲ ਪਾਣੀ ਜਿਹੜਾ ਜੰਮੂ ਦਾ, ਕਸ਼ਮੀਰ ਦਾ, ਹਿਮਾਚਲ ਦਾ, ਉਹ ਸਾਡੇ ਡੈਮ ਚ ਆ ਕੇ ਜਮ੍ਹਾਂ ਹੁੰਦਾ। ਕਹਿ ਦਿੰਦੇ ਜੀ ਅੱਜ 5 ਫੁੱਟ ਪਾਣੀ ਜੀ ਵੱਧ ਗਿਆ, ਅੱਜ ਜੀ 30 ਫੁੱਟ ਖਤਰੇ ਤੋਂ ਥੱਲੇ ਰਹਿ ਗਿਆ। ਜਦੋਂ ਇਹਨਾਂ ਨੂੰ ਪਤਾ ਵੀ ਬਾਰਿਸ਼ਾਂ ਦਾ ਪਾਣੀ ਡੈਮ ਚ ਹੀ ਆਉਣਾ ਹੈ, ਬਿਲਕੁਲ ਇਹ ਕਰੇ ਤੇ 2 ਦਰ ਉਦੋਂ ਦੇ ਚੱਕੇ ਹੁੰਦੇ, ਪਾਣੀ ਹੌਲੀ ਹੌਲੀ ਇਹਦੇ ਦਰਿਆ ਦੇ ਵਿੱਚ ਵਿੱਚ ਦੀ ਇਹ ਲੰਘ ਜਾਂਦਾ, ਕੁਛ ਹਰਿਆਣੇ ਨੂੰ ਲੰਘ ਜਾਂਦਾ, ਕੁਛ ਸਤਲੁਜ ਨੂੰ ਲੰਘ ਜਾਂਦਾ। ਇਹ ਡੀਕਦੇ ਡੀਕਦੇ ਜਿਹੜਾ 1981 ਤੇ ਜਾ ਕੇ ਡੈਮ ਟੁੱਟਦਾ ਹੈ, ਜਦੋਂ 1981 ਤੇ ਗਿਆ ਫਿਰ ਇਹਨਾਂ ਨੇ ਉਹ ਡੈਮ ਚੱਕੇ ਹੈ। ਜੇਕਰ ਇਹ ਡੈਮ ਪਹਿਲਾਂ ਚੱਕਦੇ, ਜਦੋਂ ਇਹਨਾਂ ਨੂੰ ਪਤਾ ਸੀ ਵੀ ਜਿਹੜਾ ਪਾਣੀ ਉੱਤੋਂ ਨੀਵੇਂ ਸਾਨੂੰ ਹੀ ਆਉਣਾ, ਉਹ ਡੈਮ ਚ ਹੀ ਆਉਣਾ, ਉਹਦੇ ਨਾਲ ਦੀ ਨਾਲ ਹੀ ਕੱਢੀ ਜਾਂਦੇ ਪਾਣੀ, ਉੱਤੋਂ ਹੋਰ ਆਈ ਜਾਂਦਾ ਸੀ, ਇਹਨਾਂ ਦਾ ਡੈਮ ਉਹ ਪੂਰਾ ਰਹਿੰਦਾ। ਇਹਨਾਂ ਨੇ ਪੰਜਾਬ ਨੂੰ ਜਾਣ ਕੇ ਡੋਬਿਆ। ਤੇ ਖਾਲਸਾ ਜੀ, ਜਿਸ ਤਰ੍ਹਾਂ ਰਾਜਸਥਾਨ ਔਰ ਹੋਰ ਸੂਬਿਆਂ ਨੂੰ ਨਹਿਰਾਂ ਕੱਢੀਆਂ ਜਾਂਦੀਆਂ ਨੇ, ਉਹ ਜਦੋਂ ਹੜ੍ਹ ਆਉਣ ਤੋਂ ਪਹਿਲਾਂ ਹੀ ਬੰਦ ਸੀਗੀਆਂ। ਵੇਖੋ ਜੀ, ਇਹ ਸਾਲ ਮੈਂ ਵੇਖਣਾ, ਜਦੋਂ ਵੀ ਹੜ੍ਹ ਆਉਂਦੇ ਆ ਉਦੋਂ ਜਿਹੜੀਆਂ ਹਰੀ ਕੇ ਪੱਤਨੋਂ 2 ਨਹਿਰਾਂ ਨਿਕਲਦੀਆਂ, ਉਹ 2100 ਕਿਉਂ ਪਾਣੀ ਖਿੱਚਦੀਆਂ, ਇਹ ਬੰਦ ਕਰਕੇ ਤੇ ਫਿਰੋਜ਼ਪੁਰ ਜ਼ਿਲ੍ਹੇ ਨੂੰ ਡੋਬ ਦਿੰਦੇ ਆ। ਬਿਲਕੁਲ ਜੀ, ਹੁਣ ਵੀ ਇਹਨਾਂ ਦੀ ਵੀਡੀਓ ਇਹ ਆਈ ਵੀ ਉਹਦੇ ਵਿੱਚ ਸਿਲਟ ਆ ਜਾਣੀ ਸੀ ਜੇ ਅਸੀਂ ਪਾਣੀ ਵਿੱਚ ਨਹਿਰਾਂ ਦੇ ਛੱਡਦੇ। ਇਹੀ ਜਿਹੜਾ ਦਰਿਆਵਾਂ ਦਾ ਪਾਣੀ ਹਰਿਆਣੇ ਚ ਗਿਆ, ਹਰਿਆਣੇ ਚੋਂ ਰਾਜਸਥਾਨ ਚ ਗਿਆ, ਰਾਜਸਥਾਨ ਵਾਲਿਆਂ ਨੇ ਵੱਢ ਕੇ ਇਸੇ ਨਹਿਰ ਦੇ ਵਿੱਚ ਪਾਇਆ, ਉੱਥੇ ਸਿਲਟ ਨਹੀਂ ਗਈ, ਉਹ ਉੱਥੇ ਕਿਹੜਾ ਫਿਲਟਰ ਕਰਕੇ ਨਹਿਰ ਦੇ ਵਿੱਚ ਪਾਇਆ। ਪਹਿਲੀ ਗੱਲ ਤਾਂ ਐਡੀ ਵੱਡੀ ਨਹਿਰ ਨੂੰ ਵੱਢਣਾ, ਇਹ ਕਿਹੜੇ ਕਾਨੂੰਨ ਚ ਨਹਿਰ ਵੱਢੀ, ਫਿਰ ਨਹਿਰ ਦੇ ਵੱਢ ਕੇ ਵਿੱਚ ਪਾਣੀ ਪਾਇਆ। ਜੇਕਰ ਇਹ ਅੱਜ ਦੱਸੇ ਗੌਰਮੈਂਟ ਵੀ ਹਰੀ ਕੇ ਪੱਤਨ ਵੀ ਇਹਨਾਂ ਨੇ ਕੀ ਫਿਲਟਰ ਲਾ ਤੇ, ਵੀ ਹੁਣ ਫਿਲਟਰ ਲਾ ਕੇ ਉਹ ਨਹਿਰਾਂ ਚ ਪਾਣੀ ਛੱਡਿਆ, ਹੁਣ ਵੀ ਉਹਨਾਂ ਨਹਿਰਾਂ ਚ ਪਾਣੀ ਆ ਰਿਹਾ ਨਾ,
बंद करके फिरोजपुर जिले नू जान के डोबिया, बिल्कुल फाजिलका नू जान के डोबिया। जे कर फिर होर की करदे आ, जदों उत्तो पानी आ जांदा है जिवे हरी कहिंदा हैड है उहदे अगों फटे सड़ दिंदे आ, पानी पिछा चीक डाप लगी जाते पिंड च बड़ी जाता है। नाल दी नाल वह फटे चक देंगे, उतों फिरोजपुर पानी आ जाता, फिरोजपुर फिर अगो ये फटे बंद कर देंगे। फिर जिम्मे दो चीक है मगला पला मेघा है, फिर पिंड च पानी वड़ गया, ये नाल दी नाल पानी कढ़ी जाते। आ जिहड़ी तुसीं आ फोटो विखाओ मुंडे नूं अपना कैमरा ला के भी हजारां एकड़, बिल्कुल जी जिहड़े किसान है अगे ही मारे पे बार्डर दे, आए साल डुब जाते कि जंग दे कि दूजा सरकारी अतवाद कि पानी च आ गए। यह आए साल ही इन्होंने संताली बनी है ते बनी रहूगी जिन्ना चेर गौरमेंट दिता साफ नहीं। इन्होंने पंजाब नू डोब के भी मारना है, इन्होंने गोली नाल भी मारना है। बाबा जी एक मैं थोड़ी गल विचों रोक रहा सीगा, अजकल दे जिहड़े मंत्री ने सरकार दे जदों ये गल करते हैं भी कुदरत दे कुदरती मार है किसकी मार है जां ये सरकारां दी कमी है, कहिंदे ने भी ये कुदरती मार है सरकारां दी कमी इहदे च नहीं है। भी देखो इन्हों ये पता है भी कुदरत दी मार है, कुदरत दी मार तो वह होंदी है भी जदों इन्हां नूं कोई पता ना हो, जदों इन्हां नूं पता पानी थले नूं आउणा है, फिरोजपुरों इन्हां दा हिमाचल च पानी जाना नहीं, जो ये पानी आउंदा है ते इहनूं डैम दे विच क्यों रोकदे आ, जे डैम चों पानी ये उदों छड्दे आ जदों इन्हां ने पंजाब नूं डोबना हुंदा है, फिर नहरां क्यों बंद करदे आ, जदों सानूं पानी दी लोड़ है उदों राजस्थान नूं पानी दिंदे आ, जदों इन्हां ने पंजाब नूं डोबना है ते राजस्थान दीआं नहरां बंद करके ते फिरोजपुर नूं डोबदे आ, ये डोबदे आ इह ओ नहरां दे विच सैल्ट किन्नी का जांदी, अद्धे किलोमीटर च आउंदी किलो च आउंदी ओह सैल्ट निकल जांदी, जिहड़ा आ वेखो अज जिहड़ा बेचारे हजारां किले कोई इक किला नहीं हजारां किले वेखो इत्थे कणक भी नहीं बीजी जानी, बिलकुल जी ये इस गौरमेंट ने डोबे है, ये कुजरत ने नहीं डोबे। जेकर जदों इन्हां दे पानी 635 फुट दे सीगा 40 ते गया सी उदों क्यों ना पानी कढ़िया, बिल्कुल 45 फुट से क्यों ना कढ़िया, 50 से क्यों ना कढ़िया, इन्होंने 81 फुट से क्यों जान दिता, जान के लगाए ते जल जान के इन्होंने ये पंजाब नू डोबे है, बिल्कुल जी बिल्कुल। इन्होंने पंजाब नू मारना, इन्होंने चिट्टे नाल मारना, इन्होंने गोली नाल मारना, इन्होंने पंजाब नू बर्बाद करना। जिहड़ी बार सीगा मोदी जो किसानों का मोर्चा लग्या मोदी किसे अगे झुकया नहीं सी। खालसा जी जिस तरह आपां हुण तुसीं गलबात करदे हो हड़ां दे नाल लोकां दा नुकसान हो रहा है, एक पासे पंजाब हड़ां दे नाल मर रहा है, एक पासे पंजाब दे लोकां नूं नशे दे नाल मारिया जा रहा, किवें वेखदे हो? वेखो जी कल एक 16 साल दा मुंडा नौजवान मरिया है जी जी, 1984 अटैक होया, 86 दे विच सिंघां ने आपदे बदले लैण दे खातर मावां दे पुत्तां ने छार चके, एक 47 चली, 54 चली, 56 चली, गौरमेंट पिछे नहीं हटी, आप मर गई, उन्हां नूं साडे नौजवानां नूं शहीद करता, उन्हां नूं मारता, इह गोली तों नहीं गौरमेंट डरी, अज इह चिट्टे ते क्यों डर रही है, चिट्टे नूं क्यों नहीं फड़दी गई, लोकां नूं पता है खाड़कूवाद खत्म करता, पर चिट्टा गौरमेंटां दी भी इहदा नहीं सानूं पता लगदा, लोकां नूं पता लगदा है भी चिट्टा पींदा कौन है, चिट्टा वेचदा कौन है, रात नूं आउंदे आ, रात नूं लै के गुट्टियां उठ जांदे आ, चिट्टा असीं दसदे आ, जदों असीं दसदे आ भी उहनूं जा के फड़ो, इह फोन पहलां कर दिंदे आ भी असीं आउणे आसे पासे हो जाओ, चिट्टे दी इक ग्राम दी पुड़ी हुंदी है, किसी इक दे हेठां दे लो ਉਹ ਕਿੱਥੋਂ ਭਾਲ ਲਾਂਗੇ। ਜਦੋਂ ਸਿੱਖਾਂ ਦੇ ਘਰਾਂ 'ਚ ਇਹ ਰੇਟ ਮਾਰਦੇ ਆ, ਉਹਨਾਂ ਦੀਆਂ ਫਰਸ਼ਾਂ ਪੱਟ ਦਿੰਦੇ ਆ, ਬਿਲਕੁਲ ਜੀ, ਲਮਾਰੀਆਂ ਪਾੜ ਦਿੰਦੇ ਆ, ਰਜਾਈਆਂ ਪਾੜ ਦਿੰਦੇ ਆ, ਤੇ ਚਿੱਟੇ ਵਾਲਿਆਂ ਦੇ ਘਰੇ ਕਿਉਂ ਨਹੀਂ ਇਹ ਕੰਮ ਹੁੰਦਾ ਗਾ, ਚਿੱਟੇ ਵਾਲਿਆਂ ਦੇ ਘਰੇ ਕਿਉਂ ਨਹੀਂ ਨਿਕਲਦਾ, ਰਾਹ 'ਚੋਂ ਫੜਿਆ ਜਾਂਦਾ ਹੈ, ਤੇ ਚਿੱਟਾ ਵਾਲੇ ਦੇ ਘਰੋਂ ਕਿਉਂ ਨਹੀਂ ਫੜਿਆ ਜਾਂਦਾ? ਜੇ ਇਹਨਾਂ ਨੇ ਇੱਕ ਗ੍ਰਾਮ ਫੜਿਆ ਫਿਰ ਇਹਨਾਂ ਨੇ ਇਹ ਨਹੀਂ ਉਹਨੂੰ ਪੁੱਛਣਾ ਵੀ ਇਹ ਤੂੰ ਲਿਆਇਆ ਕਿੱਥੋਂ ਹੈ, ਉਹ ਇੱਕ ਗ੍ਰਾਮ ਪਾਤਾ 15 ਦਿਨਾਂ ਤੋਂ ਉਹਦੀ ਜ਼ਬਾਨ ਧੋ ਗਈ। ਉਹੀ ਜਿਹੜਾ ਚਿੱਟੇ ਨੂੰ ਫੜਾਉਂਦਾ ਹੈ, ਅੱਜ ਵੀਡੀਓ ਚੱਲੀ ਜਾਂਦੀ ਹੈ, ਇੱਕ ਘਰ ਵਾਲੇ ਦਾ ਮੁੰਡਾ ਕੋਈ ਵਿਰੋਧ ਕਰਦਾ ਚਿੱਟੇ ਦਾ, ਉਹਦੇ ਘਰੇ ਵੜ ਕੇ ਗੁੰਡਿਆਂ ਨੇ ਉਹਦੀ ਗੱਡੀ ਭੰਨੀ ਹੈ, ਮੋਟਰਸਾਈਕਲ ਭੰਨਿਆ, ਉਹਦਾ ਪਿਓ ਵਿਚਾਰਾ ਦਾਦਾ ਅੰਦਰ ਵੜ ਗਿਆ, ਕੀ ਸਰਕਾਰ ਨੂੰ ਪਤਾ ਨਹੀਂ
ਵੀ ਗੁੰਡੇ ਛਰੇਆਮ ਉਹਨਾਂ ਦੀਆਂ ਗੱਡੀਆਂ ਭੰਨ ਰਹੇ ਆ, ਆ ਫਰੀਦਕੋਟ ਮੁੰਡਾ ਮਾਰਿਆ ਗੋਲੀ ਨਾਲ, ਛਰੇਆਮ ਮਾਰਿਆ, ਬਿਲਕੁਲ ਵੀ ਉਹ ਚਿੱਟੇ ਵਾਲਿਆਂ ਨੂੰ ਇੰਨੀ ਖੁੱਲ ਦਿੱਤੀ ਹੈ, ਤੁਸੀਂ ਲੋਕਾਂ ਦੀਆਂ ਗੱਡੀਆਂ ਭੰਨੋ, ਲੋਕਾਂ ਦੇ ਮੋਟਰਸਾਈਕਲ ਭੰਨੋ, ਲੋਕਾਂ ਦੇ ਬਜ਼ੁਰਗਾਂ ਦੀਆਂ ਲੱਤਾਂ ਭੰਨੋ, ਬਿਲਕੁਲ ਅਸੀਂ ਤੁਹਾਨੂੰ ਖੁੱਲ ਛਿੱਟੀ ਅਸੀਂ ਨੀ ਫੜਦੇ। ਤੇ ਜਦੋਂ ਸਿੱਖਾਂ ਦੇ ਪੋਤੀ ਨੂੰ ਫੜਨਾ ਹੁੰਦਾ ਹੈ, ਆ ਝੋਟੇ ਨੂੰ ਨੀ ਫੜਿਆ, ਕਿਵੇਂ ਲਏ ਉੱਤੋਂ ਲਾ ਕੇ, ਕਿਵੇਂ ਕੁੱਟ ਕੇ ਲਏ ਆ, ਪੌੜੀਆਂ ਲਾ ਕੇ ਚੜ੍ਹ ਗਏ, ਪੌੜੀਆਂ ਲੋਕਾਂ ਦੀਆਂ ਪੌੜੀਆਂ ਲਾ ਕੇ ਉੱਤੇ ਚੜ੍ਹੇ ਆ, ਉਹਨੂੰ ਕੁੱਟ ਕੇ ਲਏ ਆ, ਬਿਲਕੁਲ ਹੈਂ। ਤੇ ਚਿੱਟੇ ਵਾਲੇ ਦੀ ਇੱਕ ਵੀ ਇਹ ਵੀਡੀਓ ਵਿਖਾਓ ਵੀ ਇਹ ਚਿੱਟੇ ਵਾਲੇ ਨੂੰ ਅੱਜ ਅਸੀਂ ਕੁੱਟ ਕੇ ਲਏ ਆ, ਬਿਲਕੁਲ ਤੇ ਚਿੱਟਾ ਹੀ ਫੜ ਕੇ ਲਏ ਆ। ਜਦੋਂ ਚਿੱਟਾ ਫੜਿਆ ਜਾਂਦਾ ਹੈ ਉਹ ਕਿਸੇ ਤੋਂ ਤਾਂ ਲੈ ਕੇ ਆਉਂਦਾ ਨਾ, ਬਿਲਕੁਲ ਇਹ ਉਹ ਉਸ ਗਾਂ ਬੰਦੇ ਨੂੰ ਕਿਉਂ ਨੀ ਫੜਦੇ ਜਾ ਕੇ, ਜਿਹੜਾ ਚਿੱਟਾ ਇੱਕ ਗ੍ਰਾਮ ਫੜੇਗਾ ਤੇ ਇੱਕ ਗ੍ਰਾਮ ਪਾਤਾ, ਜੇ ਕਿਸੇ ਦੇ ਪੰਜ ਗ੍ਰਾਮ ਫੜੇਗਾ ਪੰਜ ਪਾਤਾ, ਉਹਦੀ ਪੰਦਰੀ ਦੀ ਜ਼ਬਾਨ ਧੋ ਕੇ ਉਹ ਫਿਰ ਕਰੇ, ਇਹ ਮਾਗਰ ਮੱਛਾਂ ਨੂੰ ਕਿਉਂ ਨੀ ਫੜਦੇ ਗੇ, ਜਿਹੜੀ ਗੱਲ ਹੈ। ਹਾਂ ਲੋਕੀ ਫੜਾਉਂਦੇ ਆ, ਇਹ ਨਹੀਂ ਫੜਦੇ ਗੇ, ਬਿਲਕੁਲ ਇਹਨਾਂ ਨੂੰ ਪਤਾ ਸਾਰਾ ਕੌਣ ਵੇਚਦਾ। ਇਹਨਾਂ ਦੀ CID ਐਡੀ ਤੇਜ਼ ਹੈ, ਇੱਕ ਇੱਕ ਸਿੰਘ ਦਾ ਇਹਨਾਂ ਦਾ ਨਾਂ ਲਿਖਿਆ ਹੈ, ਇੱਕ ਉਹਦਾ ਟੈਲੀਫੋਨ ਲਿਖਿਆ, ਤੇ ਚਿੱਟੇ ਵਾਲਿਆਂ ਦਾ ਇਹਨਾਂ ਨੂੰ ਕਿਉਂ ਨੀ ਪਤਾ ਲੱਗਦਾ ਗਾ, ਇਹ ਚਿੱਟੇ ਵਾਲਿਆਂ ਨੂੰ ਕਿਉਂ ਨੀ ਪਤਾ ਲੱਗਦਾ, ਸਾਜਿਸ਼ ਤਹਿਤ ਮਾਰਿਆ ਜਾ ਰਿਹਾ। ਹਾਂਜੀ ਹਾਂਜੀ, ਪੰਜਾਬ ਨੂੰ ਮਾਰਿਆ ਜਾ ਰਿਹਾ, ਪੰਜਾਬ ਦੀ ਨੌਜਵਾਨੀ ਨੂੰ ਖਤਮ ਕੀਤਾ ਜਾ ਰਿਹਾ। ਇਹ ਇਕੱਲਾ ਪੰਜਾਬ ਹੈ ਜਿਹੜਾ ਸੈਂਟਰ ਨੂੰ ਅੱਖਾਂ ਕੱਢਦਾ, ਸੈਂਟਰ ਨਾਲ ਮੋਰਚੇ ਲਾਉਂਦਾ, ਇਹਨਾਂ ਨੇ ਪੰਜਾਬ ਨੂੰ ਖਤਮ ਕਰਨਾ ਤੇ ਦੂਜੇ ਸੂਬਿਆਂ ਦੀ ਤਾਂ ਪਰਵਾਹ ਨਹੀਂ ਮੰਨਦੇ। ਖਾਲਸਾ ਜੀ, ਜਿਸ ਤਰ੍ਹਾਂ ਕਿਸਾਨੀ ਮੁੱਦੇ ਤੇ ਆਪਾਂ ਗੱਲ ਕਰਦੇ ਹਾਂ, ਹੜਾਂ ਦੀ ਗੱਲ ਕਰ ਰਹੇ ਹਾਂ, ਪੰਜਾਬ ਦੇ ਮੁੱਦੇ ਜਿਹੜੇ ਖਾਸ ਨੇ, ਤੇ ਜਿਸ ਤਰ੍ਹਾਂ ਹੁਣ ਕਿਸਾਨੀ ਮੁੱਦੇ ਨੂੰ ਲੈ ਕੇ ਪਹਿਲਾਂ ਵੀ ਮੋਰਚਾ ਲੱਗਿਆ ਦਿੱਲੀ, ਤੇ ਅੱਜ ਕਿਸਾਨ ਜਿਹੜਾ ਚੰਡੀਗੜ੍ਹ ਮੋਰਚਾ ਲਾਉਣ ਵਾਸਤੇ ਜਿਹੜੀਆਂ 16 ਜਥੇਬੰਦੀਆਂ ਜਿੰਨੀਆਂ ਜਾ ਰਹੀਆਂ ਸੀਗੇ ਤੇ ਲਾਠੀ ਚਾਰਜ ਕੀਤਾ ਸਰਕਾਰ ਦੇ ਵੱਲੋਂ, ਪੁਲਿਸ ਦੇ ਵੱਲੋਂ ਕੀਤਾ ਗਿਆ, ਉਹਦੇ ਵਿੱਚ ਇੱਕ ਕਿਸਾਨ ਸ਼ਹੀਦ ਵੀ ਹੋ ਗਿਆ, ਸੋ ਕਿਵੇਂ ਵੇਖਦੇ ਹੋ ਇਸ ਲਾਠੀ ਚਾਰਜ ਨੂੰ? ਵੇਖੋ ਜੀ, ਇਹ ਸਾਡੀਆਂ ਗਦਾਰੀਆਂ ਦਾ ਇਹ ਨਤੀਜੇ ਸਾਨੂੰ ਭੁਗਤਣੇ ਪੈਣਗੇ। ਜੀ ਜੀ, ਜਿਹੜਾ ਮੋਰਚਾ ਦਿੱਲੀ ਲੱਗਿਆ ਸੀ, ਉਹਦੇ ਚ ਅੱਧੇ ਇੱਕ ਗਦਾਰ ਕਿਸਾਨ ਜੁਣੀ ਆਣਦੇ ਸੀ ਜਿਹੜੇ ਲੀਡਰ ਵਿਕ ਗਏ, ਜਿਹਦੇ ਅੱਜ ਰਿਜ਼ਲਟ ਸਾਨੂੰ ਇਹ ਭੁਗਤਣੇ ਪੈਣੇ ਹੈ ਤੇ ਗਾਂ ਵੀ ਭੁਗਤਣੇ ਪੈਣਗੇ। ਬਿਲਕੁਲ ਜੀ, ਸਾਡਾ ਚੰਡੀਗੜ੍ਹ ਉਹਨਾਂ ਨੇ ਖੋਹ ਲਿਆ, ਸਾਡਾ ਜਿਹੜਾ ਡੈਮ ਸੀ ਉਹਦੇ ਹੱਕ ਖੋਹ ਲਏ, ਸਾਰਾ ਕੁਝ ਸਾਡਾ ਪੰਜਾਬ ਦਾ ਖੋਹ ਲਿਆ। ਜਿਹੜਾ ਗਵਰਨਰ ਹੈ ਉਹ ਸੈਂਟਰ ਦੇ ਅਧੀਨ ਹੁੰਦਾ, ਉਹਨੂੰ ਦੇਣਾ ਤਾਂ ਇੱਕ ਮੋਮਰੈਂਡ ਸੀ ਨਾ, ਵੀ ਸਾਡਾ ਜਿਹੜਾ ਮੁਆਵਜ਼ਾ ਬਣਦਾ, ਜਿਵੇਂ ਹਜ਼ਾਰਾਂ ਕਿੱਲਾ ਡੁੱਬਿਆ ਪਿਆ, ਵੀ ਸਾਡਾ ਮੁਆਵਜ਼ਾ ਦਿਓ, ਤੁਸੀਂ ਚੰਡੀਗੜ੍ਹ ਚ ਵੜ ਹੀ ਨੀ ਸਕਦੇ, ਸਾਡਾ ਸਾਰਾ ਕੁਛ ਹੀ ਖੋਇਆ ਗਿਆ। ਚੰਡੀਗੜ੍ਹ ਵੀ ਪੰਜਾਬ ਦਾ ਨਹੀਂ ਹੈ, ਚੰਡੀਗੜ੍ਹ ਵੀ ਪੰਜਾਬ ਦਾ ਨਹੀਂ, ਪੰਜਾਬ ਵੀ ਪੰਜਾਬ ਦਾ ਨਹੀਂ, ਪੰਜਾਬ ਹੀ ਲੋਕਾਂ ਦਾ ਪੰਜਾਬ ਨਹੀਂ ਹੈ। ਹਾਂ ਹਾਂ, ਲੋਕਾਂ ਦਾ ਪੰਜਾਬ ਹੀ ਨਹੀਂ, ਬਿਲਕੁਲ ਇੱਥੇ ਬਈਆਂ ਦਾ ਪੰਜਾਬ ਹੈ। ਬਈਆ ਸਿੱਖ ਦੀ ਪੱਗ ਲਾ ਲੇ ਉਹਦੀ ਸੁਣਵਾਈ ਹੈ, ਬਈਆ ਰੇੜੀ ਲਾ ਲੇ ਸਿੱਖ ਦੇ ਪੁੱਤ ਨੂੰ ਉੱਥੇ ਰੇੜੀ ਨਹੀਂ ਲੱਗਣ ਦਿੰਦੇ, ਬਈਆ ਦੀ ਸੁਣਵਾਈ ਹੈ। ਬਈਆ ਕਿਸੇ ਦਾ ਘਰ ਨਾ ਭਲੇ, ਉਹਦੇ ਘਰ ਚੋਂ ਨੀ ਬਈਏ ਨੂੰ ਕੱਢਦੇ, ਉਹਦੀ ਸੁਣਵਾਈ ਹੈ। ਇੱਥੇ ਸਿੱਖਾਂ ਦਾ ਤਾਂ ਨਾਮੋ ਨਿਸ਼ਾਨ ਹੀ ਖਤਮ ਹੈ। ਤੇ ਬਾਬਾ ਜੀ, ਜਿਸ ਤਰ੍ਹਾਂ MLA ਵੇਖਦੇ ਆ, ਭਈਆ DC ਭਈਆ, ਸਰਪੰਚ ਭਈਆ, ਪੰਜਾਬ ਦਾ ਕਿਵੇਂ ਵੇਖਦੇ ਹੋ? ਇਹ ਕੀ ਹੋਣਾ, ਜਿਹੜੀ ਅਗਲੀ ਗੱਲ ਮੇਰੀ ਤੂੰ ਅੱਜ ਨੋਟ ਕਰ ਲਾ, ਮੇਰੀ ਇਹ ਵੀਡੀਓ ਕਿਤੇ ਨਾ ਕੱਢੀ ਨਾ ਵਿੱਚੋਂ। ਮੋਦੀ ਦੁਬਾਰੇ ਆ ਗਿਆ, ਥਾਣੇਦਾਰ ਭਈਆ ਆਊਗਾ, ਬਿਲਕੁਲ DSP ਭਈਆ, SP ਭਈਆ, ਜੱਜ ਭਈਆ, ਤੁਸੀਂ ਸੁਣਵਾਈ ਕਿਹਦੇ ਤੇ ਕਰੋਗੇ? ਜਿਹੜੇ ਇੱਕ ਮੁੰਡਾ ਸਾਡਾ ਜੰਮਦੀ ਹੈ, ਹਾਂਜੀ, ਉਹ ਜੰਮਿਆ ਉਹ ਬਾਹਰ ਭੇਜਤਾ, ਬਿਲਕੁਲ ਇੱਥੇ ਕਰਿਆ ਗਿਆ, ਰਾਜੂ ਆ ਗਿਆ, ਰਾਮੂ ਆ ਗਿਆ, ਨਾਲੇ ਛੋਟੀਆਂ ਲੁਧਿਆਣੇ ਕੁੜੀਆਂ ਦੇ ਨਾਲ ਬਲਾਤਕਾਰ ਕੀਤੇ, ਕੁੜੀ ਨਾਲ ਬਲਾਤਕਾਰ ਕਰਕੇ ਉਹਦੀਆਂ ਲੱਤਾਂ ਦੋਵੇਂ ਬੰਨ ਕੇ ਮੂੰਹ ਚ ਲੀੜਾ ਪਾ ਕੇ ਅੰਦਰ ਰੱਖ ਲਈ, ਉਹਨੂੰ ਰਾਤ ਨੂੰ ਮਾਰ ਕੇ ਸਿੱਟ ਕੇ ਆਉਣਾ ਸੀ। ਤੁਹਾਡੀਆਂ ਕੁੜੀਆਂ ਦੀ ਇੱਜ਼ਤ ਵੀ ਬਈਆਂ ਨੇ ਲੁੱਟ ਲਈ, ਬਿਲਕੁਲ ਤੁਹਾਡੇ ਕੋਠੀਆਂ ਵੀ ਉਹਨਾਂ ਨੇ ਕਬਜ਼ੇ ਕਰ ਲਈ। ਇੱਕ ਅਮਰੀਕਾ ਦੇ ਵਿੱਚੋਂ ਆਇਆ ਸੀ, ਉਹਦੀ ਕੋਠੀ ਚ 35 ਸਾਲ ਹੋ ਗਏ ਸੀ ਬਈਏ ਰਹਿੰਦੇ ਨੂੰ, ਉਹਨੇ ਆਇਆ 4 ਲੱਖ ਲੈ ਕੇ ਤੇ ਉਹ ਜੱਟ ਮਰਵਾਤਾ। ਅੱਛਾ, ਇੱਕ ਬਈਏ ਆਇਆ, ਉਹਨੇ ਰਿਸ਼ਤੇਦਾਰ ਨੇ ਕਿਸੇ ਦੇ ਘਰੇ ਘਾਤਾ ਵੀ ਆ ਨਿੱਕਾ ਜਿਹਾ, ਉਹਨੇ ਤੀਜੇ ਦਿਨ ਹੀ ਉਹਨਾਂ ਨੂੰ ਜ਼ਹਿਰ ਦੇ ਦਿੱਤੀ, ਜ਼ਹਿਰ ਦੇ ਕੇ 80 ਤੋਲੇ ਸਿਆਉਣਾ, ਬਿਲਕੁਲ 1.2 ਕਰੋੜ ਨਕਦ ਲੈ ਕੇ ਨਿਕਲ ਗਏ। ਇਹ ਤੁਹਾਡੇ ਨਾਲ ਬਹੁਤ ਕੁਛ ਹੋ ਰਿਹਾ, ਜੇ ਮੋਦੀ ਦੁਬਾਰੇ ਆ ਗਿਆ ਇੱਥੇ ਬਈਆ ਹੀ ਬਈਆ ਹੋਣਗੇ, ਤੁਹਾਡੀਆਂ ਕੋਠੀਆਂ ਦੇ ਕਬਜ਼ੇ, ਤੁਹਾਡੀਆਂ ਜ਼ਮੀਨਾਂ ਤੇ ਕਬਜ਼ੇ, ਤੁਹਾਡੀ ਸੁਣਵਾਈ ਕਿਹਦੇ ਕੋਲੇ ਕਰੋਗੇ? ਜੱਜ ਵੀ ਬਈਆ, SP ਵੀ ਬਈਆ, ਅੱਜ ਵੀ ਬਈਏ, ਸਿੱਖ ਦਾ ਬਰਾ ਹੀ ਕੋਈ ਨੀ ਆ, ਜਿਹੜਾ ਕੋਈ ਸਿੱਖ ਰਹਿ ਗਿਆ ਉਹ ਸਿੱਖਾਂ ਦੀ ਡਾਂਗ ਫੇਰ ਰਿਹਾ, ਉਹ ਸਿੱਖਾਂ ਦੀ ਡਾਂਗ ਫੇਰ ਰਿਹਾ। ਕੱਲ ਚੰਡੀਗੜ੍ਹ ਵੇਖਿਆ, ਸਾਰੇ ਸਿੱਖਾਂ ਨੂੰ ਸਿੱਖਾਂ ਨੇ ਕੁੱਟਿਆ, ਇਹਦਾ ਤੁਹਾਡੇ ਪੰਜਾਬ ਨਾਲ ਬਹੁਤ ਕੁਛ ਹੋਣਾ। ਹਾਂ, ਇਹਦਾ ਤਿਆਰੀ ਰੱਖੋ।
ਮਮਧੋਟ ਏਰੀਆ ਜਿੱਥੇ ਕਿ ਪਿੱਛੇ ਹਜ਼ਾਰਾਂ ਏਕੜ ਜਿਹੜੀ ਫਸਲ ਬਰਬਾਦ ਹੋ ਚੁੱਕੀ ਹੈ, ਕਿਸਾਨਾਂ ਦੀ ਕਰੋੜਾਂ ਰੁਪਏ ਦਾ ਨੁਕਸਾਨ ਹੋ ਚੁੱਕਿਆ ਹੈ। ਸੋ ਸਾਡੇ ਕੋਲ ਬੁਲਾਰੇ ਸੀ ਜਥੇਬੰਦੀ ਦੇ ਜਿਹੜੇ ਮੁੱਖ ਬੁਲਾਰੇ ਜਿਵੇਂ ਨਿਹੰਗ ਸਿੰਘ ਜਥੇਬੰਦੀਆਂ ਦੇ, ਬਾਬਾ ਹਰਮੀਤ ਸਿੰਘ ਮੁਕਤਸਰ ਵਾਲੇ। ਸੋ ਇਹਨਾਂ ਨੇ ਬੜੇ ਵੱਡੇ ਵੱਡੇ ਖੁਲਾਸੇ ਕੀਤੇ ਨੇ ਕਿਸਾਨੀ ਮੁੱਦੇ ਨੂੰ ਲੈ ਕੇ। ਸੋ ਪੰਜਾਬ ਨੂੰ ਕਿਸ ਤਰ੍ਹਾਂ ਹੜਾਂ ਦੇ ਨਾਲ ਮਾਰਿਆ ਜਾ ਰਿਹਾ, ਨਸ਼ੇ ਦੇ ਨਾਲ ਮਾਰਿਆ ਜਾ ਰਿਹਾ। ਸੋ ਇਸ ਵੀਡੀਓ ਨੂੰ ਤੁਸੀਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਕੈਮਰਾਮੈਨ ਸਯੋਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।